ਜੇ ਕਿਸੇ ਨੂੰ ਇਨਕਾਰ ਹੈ ਤਾਂ ਬਹੁਤ ਸਾਰੇ ਗੁਰਦੁਆਰੇ ਵੇਖੋਗੇ ਜਿੱਥੇ ਅਸੀਂ ਆਪਣੀਆਂ ਤਖਤੀਆਂ ਲਵਾਉਂਦੇ ਹਾਂ। 101 ਰੁਪਇਆ ਦਿੱਤਾ ਜਾਂ 1000 ਦਿੱਤਾ ਤਾਂ ਸਾਡੇ ਨਾਮ ਦੀ ਤਖਤੀ ਲਾ ਦਿਓ, ਇਹ ਅਸੀਂ ਦਿੱਤਾ। ਜਦਕਿ ਗੁਰਬਾਣੀ 'ਚ ਦਰਜ ਹੈ ਜਿਸਨੇ ਸਾਨੂੰ ਜੀਭ ਜਾਂ ਕੰਨ ਦਿੱਤੇ ਜਾਂ ਅੱਖ ਦਿੱਤੀ ਉਹਦੀ ਕਿੰਨੀ ਕੁ ਵਾਰ ਧੰਨਵਾਦ ਕਰਨਾ ਸਿੱਖਿਆ ਕਿ ਅਸੀਂ ਉਸੇ ਦੇ ਦਰ 'ਤੇ 1000 ਰੁਪਇਆ ਜੋ ਕਰੋੜਾਂ ਉਹਨੇ ਸਾਨੂੰ ਦਿੱਤੇ ਨੇ ਨਾ, 1000 ਰੁਪਏ ਦਿਖਾਉਣਾ ਚਾਹੁੰਦੇ ਹਾਂ ਕਿ ਸਾਡੀ ਫੱਟੀ ਲਾ ਦੇ, ਅਸੀਂ ਤੈਨੂੰ ਦਿੱਤਾ। ਕਿਸੇ ਦੀ ਅੱਖ 'ਤੇ ਕਿਤੇ ਟੈਗ ਲੱਗਿਆ ਹੋਏ ਦਿਖਾਇਓ, ਉਸ ਰੱਬ ਨੇ ਕੀ ਕਰਾਮਾਤ ਕੀਤੀ ਜੇ ਕਦੇ ਧਿਆਨ ਕੀਤਾ। ਸਾਡੀਆਂ ਅੱਖਾਂ 'ਤੇ ਫੱਟੀਆਂ ਨਹੀਂ ਲਾਈਆਂ ਉਹਨੇ ਕਿ ਮੈਂ ਤੈਨੂੰ ਦਿੱਤਾ, ਨਾ ਸਾਡੀ ਜੀਭ 'ਤੇ ਕੁਛ ਟਿਕਾਇਆ, ਨਾ ਲੱਤਾਂ 'ਤੇ ਦਿੱਤਾ। ਅਤੇ ਕਿੰਨੀ ਕੁ ਵਾਰ ਅਸੀਂ ਸ਼ੁਕਰਾਨਾ ਕਰਨਾ ਸਿੱਖ ਸਕੇ ਹਾਂ ਕਿ ਇੱਕ ਦਿਨ ਜਿਸ ਦਿਨ ਅਸੀਂ ਜਾਗਦੇ ਹਾਂ ਉਸੇ ਦਿਨ ਸ਼ਾਇਦ ਕਈ ਲੱਖਾਂ ਨੇ ਮਰ ਜਾਣਾ, ਉਹ ਸਵਾਸ ਉਹਨਾਂ ਨੇ ਲੈਣਾ ਨਹੀਂ।